गोल्ड मैडल दे नाल बड़े मान सम्मान ने लड़कियों दे सारी समुची अमर शहीद बाबा दीप सिंह जी स्पोर्ट्स एंड वेलफेयर क्लब वालों ये बड़े मान सम्मान जिहड़े बख्शे जा रहे इन्हां लड़कियों दे गोल्ड मैडल दे नाल सारियां दा बहुत बहुत धन्यवाद है। हेलो जलंधर ते लुधियाने का यह पहला मुकाबला लड़कियों का शुरू जा रहा है। गारमेंट कॉलेज लुधियाना शहीद भगत सिंह जलंधर मैडलों के नाल नवाजा जा रहा इन्होंने लड़कियों के मरिया के पिछों लोग पाते ने कहानियां माना मर जाना पिछे ज्यादा रह जानिया एक यादगारी तस्वीर उधर पंजाबी लाइव टीवी .com के जरिए मेरे वीरों एक एक पल जिहड़ा अपने कैमरे विच कैद कर रहे हैं। उत्थे सैवर मीडिया वाले भी पुजे है ते रोपड़े टीवी वालों ने भी बड़ा धन्यवाद है। कुड़ियां कहिंदे ब्याह दे उत्ते बोली पाउंदियां ने कि हवा चवारे दी साउंड प्यारे दे अज मनवी वाले प्यारे दे कहिंदे बोलदे स्पीकर ने सज्जे हाथ टीम खेडेगी जी दशमेश अकैडमी मडेरा ते खब्बे पासे कुरुक्षेत्र हरियाणे का मैच शुरू हो चुकिया मैदान परविंदर सिंह जी सरपंच साहब पीकी उन्हां वल्लों दोवें टीमां कहिंदे 700 रुपये के बड़े माण सत्कार जिहड़े दित्ते जा रहे ने परविंदर सिंह जी सरपंच साहब पीकी जी दा बहुत बहुत धन्यवाद किया जा रहा है दिल दीआं गहराइआं विच्चों विशेष तौर ते धन्यवाद। फ्री मैडिकल कैंप भी लग्या होया धन्यवाद साढ़े वीरां दा आ मटियार दे कहिंदे बड़े चर्चे ने जदों सवेरे एक कुड़ी पुजी टूरनामेंट दे कोट वाला गिटा कहिंदा भी आ भी सिर दे जत्ते लाउंदी आ स्वाद खेड कबड्डी का कि पॉइंट जिहड़ा मैदान दे विच ओ याफी दे हिस्से विच जुड़दा होया मैडिकल कैंप का उद्घाटन कर जा रहे ने साढ़े वीर धन्यवाद। कुरुक्षेत्र की धरती वह धरती है जिहड़ी धरती दे कहिंदे कौरवां ते पांडवां दा युद्ध होया पहले समय दे विच साढ़े बजुर्ग सियाणे बैठे है कौरवां ते पांडवां दा युद्ध होया कहिंदे उसे धरती दे कुरुक्षेत्र की धरती भागां वाली धरती है। उधर मैडिकल मैडिकल कैंप का उद्घाटन कर जा रहे ने साढ़े वीर फोटोग्राफर वीर पहुंच जावे जी उधर जिधर मैडिकल कैंप लग्या हो गया साढ़े वीर वालों उद्घाटन किया गया एक रिबन कटा जाएगा बहुत बहुत धन्यवाद। हाँ जी राउड़ साहब मेरी बेनती है इतों बाद सेकू बाद तंदे बंदे का मैच करा लो जी आप फिर सैमी दटाइया पाया ने 75 किलो दियाँ बिट्टू राउड़ मैडिकल कैंप का उद्घाटन साढ़े वीर वालों किया जा रहा गुरचरण टांडा साड़ा वीर कह रहा एक फोटोग्राफर भी जोड़ा पा जाए उधर फ्री मैडिकल कैंप साढ़े वीर वालों लाया गया धन्यवाद। डॉक्टरी कोई भी इलाज सहूलत बारे आप उधर संपर्क कर सकते हैं साढ़े वीर के नाल बहुत बहुत धन्यवाद किया जा रहा है। लै मैच कहते लड़कियों का शानदार खेडा जा रहा खेड मैदान मंडेर की टीम कहते जिंदर मंडेर वाले ने बनाई है टीम अज लै मंडेर की टीम के एक होर शानदार अंक का वाधा होंगे हुआ अगली रेड कुरुक्षेत्र की टीम वालों बड़ी दूर तो टीम पुजी 10 नंबर किट के पाई हुई कबड्डी से दूजे पासे मंडेर की मटियार न करती हुई ट्राई तो पॉइंट खेड मैदान इस समय कुरुक्षेत्र की टीम के हिस्से भी जुड़ा हुए है। ओपन कबड्डी दीमों मेरी बेनती है जिन्हिया भी टीमें पहुंचा जा रही ने साडे इस कबड्डी कप से वो भी खिडारी जोड़े जरूर संपर्क बना लैन कबड्डी ओपन के सारे खिडारी वीर के चरणों में मेरी बेनती है कि टीम जरूर एंटर करवा लैन। उधर मैडिकल कैंप का उद्घाटन किया जा रहा एक रिबन कटा जा रहा कि साढ़े दिल के बुखेते लिखवाया कि आओ जी जी आया नो फोटोग्राफर वीर पहुँच जाए जी उधर जिधर मैडिकल कैंप का जोड़ा उद्घाटन किया जा रहा साढ़े प्रबंधक वीर वालों रोमी जूआ से हर एक साल की तरह 1 लाख रुपये का पहला इनाम हों इसे कबड्डी कप का धन्यवाद। बेस्ट रेडर ते बैड यापी नूं कहिंदे मोटरसाइकिल दित्ते जाणगे अज नवें नकोर इसे धरती दे धन्नवाद आ साडे वीरां दा जस्से मैच कड़ा करना अगला
ਵੀਰੇ ਕਮੇਟੀ ਦਾ ਫੈਸਲਾ ਵੀ ਜਿਹਦਾ ਵਜਨ ਵੱਧਾ ਉਹ ਖਿਡਾਰੀ ਨਹੀਂ ਖੇਡੂਗਾ, ਤੰਦੇ ਬੰਦੇ ਦਾ ਕਰਾਓ ਜੀ, ਫਿਰ ਸੈਮੀ ਦੀਆਂ ਟਾਈਆਂ ਪਾਉਣੀਆਂ ਨੇ ਸੇਖੂ ਵਾਸਤੇ ਤੰਦਾ ਬੰਦਾ। ਉਹ ਤੋਂ ਬਾਅਦ ਲੜਕੇ ਦੇ ਮੈਚ ਰੈਗੂਲਰ ਜਾਰੀ ਰਹਿਣਗੇ, ਕਮੇਟੀ ਦਾ ਫੈਸਲਾ। ਟੀਮਾਂ ਆਉਂਦੀਆਂ ਨੇ ਤਾਂ ਠੀਕ ਹੈ, ਨਹੀਂ ਦੋਨੇ ਕੱਢ ਦਿਓ। ਕੈਰੀ ਆਉਣ ਜੀ ਬਈ, ਤੰਦਾ ਵਧਾ ਦੇ, ਸੇਖੂ ਵਾਸ ਆ ਜਾਣ। ਜਦ ਤੱਕ ਟੀਮਾਂ ਲੇਟ ਹੁੰਦੀਆਂ ਨੇ, ਤੋਤਾਪੁਰੀ ਸਪੋਰਟਸ ਕਲੱਬ ਮਲਾਉਦ ਤੇ ਨੂਰਪੁਰ ਵੇਟ ਚਮਕਾਰ ਸਾਹਿਬ ਦੀ ਟੀਮ ਦੇ ਦਰਮਿਆਨ ਮੁਕਾਬਲਾ ਕਰਵਾਇਆ ਜਾਵੇਗਾ। ਇਹ ਟੀਮਾਂ ਦੇ ਖਿਡਾਰੀ ਮੁਟਿਆਰਾਂ ਵੀ ਤਿਆਰ ਰਹਿਣਗੀਆਂ। ਉਸ ਤੋਂ ਬਾਅਦ ਰਾਂਤਾ ਤੇ ਰੱਖੜਾ, ਗੌਰਮੈਂਟ ਕਾਲਜ ਲੁਧਿਆਣਾ ਤੇ ਸ਼ਹੀਦ ਭਗਤ ਸਿੰਘ ਜਲੰਧਰ, ਇਹ ਤਿੰਨ ਮੈਚ ਬਾਕੀ ਨੇ ਜੀ। ਇਹ ਮੈਚ ਤੋਂ ਬਾਅਦ ਇਹ ਲੜਕੀਆਂ ਦੇ ਆਪਾਂ ਲੜੀਵਾਰ ਜਿਹੜੇ ਮੁਕਾਬਲੇ ਕਰਵਾਵਾਂਗੇ। ਰਾਮਾ ਜੀ ਨੂੰ ਮੇਰੀ ਬੇਨਤੀ ਹੈ ਟਾਈਮ ਦੇ ਕੇ ਜੀ, ਕਿ ਕੁਆਟਰ ਦਾ ਚੌਥਾ ਮੈਚ ਜੱਸਾ ਜੀ ਕਿਹਨਾਂ ਕਿਹਨਾਂ ਟੀਮਾਂ ਦੇ ਦਰਮਿਆਨ? ਲਸਾੜਾ ਗਿੱਲ ਤੇ ਘੜਾਚੋ ਦੀਆਂ ਟੀਮਾਂ ਦਰਮਿਆਨ, ਫਿਰ 75 ਦੀਆਂ ਟੀਮਾਂ ਜ਼ਰੂਰ ਪੁੱਜਣਗੀਆਂ। ਸਾਡੇ ਗਿੱਲ ਪਿੰਡ ਦਾ ਬੱਬੂ, ਇਹ ਹੈ ਨੌਜਵਾਨ ਜੀ ਨੇ ਕਹਿੰਦੇ ਚਰਚੇ ਕਰਵਾਏ ਆ ਪੰਜਾਬ ਦੇ ਵੱਖੋ ਵੱਖਰੇ ਨਗਰਾਂ ਦੇ ਵਿੱਚ ਟਾਪ ਦੀਆਂ ਰੇਡਾਂ ਪਾਉਣ ਵਾਲਾ ਲਸਾੜੇ ਗਿੱਲ ਪਿੰਡ ਦਾ ਬੱਬੂ ਪਹਿਲਾ ਪੁਆਇੰਟ ਲੈ ਕੇ ਵਾਪਸ ਮੈਦਾਨ ਦੇ ਵਿੱਚ ਪੁੱਜ ਗਿਆ। ਉੱਧਰ ਘਰਾਚੋਂ ਦੀ ਟੀਮ ਵੀ ਕੁਆਟਰ ਤੱਕ ਪਹੁੰਚੀ ਹੈ, ਬੜਾ ਵਧੀਆ ਪ੍ਰਦਰਸ਼ਨ ਕੀਤਾ ਇਸ ਟੀਮ ਨੇ ਵੀ, ਹੁਣ ਤੱਕ ਦੇ ਮੈਚ ਬੜੇ ਵਧੀਆ ਖੇਡ ਕੇ ਬੱਲੇ ਬੱਲੇ ਕਰਵਾਈ ਹੈ। ਐਨ ਕਹਿੰਦੇ ਅਮਨ ਵਰਗੇ ਅੱਜ ਕਰਮਜੀਤ ਗਿਆਨੀ ਵੀ ਪੁੱਜਿਆ ਲਸਾੜੇ ਵਾਲਾ, ਨਾਲ ਲਾਲੇ ਵਰਗੇ ਨਾਲ ਕਿਸ਼ਨਪ੍ਰੀਆ ਮਨਿੰਦਰ ਵੀ ਪੁੱਜਿਆ ਹੋਇਆ। ਉੱਧਰ ਕਹਿੰਦੇ ਨਾਲ ਸ਼ੇਰੂ ਧਨੌਰੀ ਵਾਲਾ ਵੀ ਦੁਨੀਆਂ ਦਾ ਵੱਡਾ ਮੱਲ ਬਣਿਆ ਹੋਇਆ, ਪਰ ਕਰਮਜੀਤ ਲਸਾੜੇ ਵਾਲਾ ਬੜਾ ਤਕੜਾ ਜਫਾ ਲਾ ਕੇ ਪੈਣ ਦਾ ਵਾਅਦਾ ਆਪਣੀ ਟੀਮ ਦੇ ਹਿੱਸੇ ਕਰ ਗਿਆ। ਭੋਲਾ ਚੱਲਿਆ ਧਨੌਰੀ ਵਾਲਾ, ਜੱਗੂ ਸਾਡਾ ਵੀਰ ਖੁੱਡਾ ਵਾਲੀ ਸ਼ੇਰ ਐਲਾਨ ਕਰ ਰਿਹਾ ਵੀ ਕੱਲ੍ਹ ਦਾ ਦਿਨ ਖੁੱਡਾ ਵਾਲੀ ਸ਼ੇਰ ਦੇ ਕਬੱਡੀ ਕੱਪ ਦਾ ਹੈ, ਜਿੱਥੇ ਪਹਿਲਾ ਨਾਮ 61,000, ਦੂਜਾ ਨਾਮ 41,000 ਤੇ 2 ਸੋਨੇ ਦੀਆਂ ਮੁੰਦਰੀਆਂ। ਖੁੱਡਾ ਵਾਲੀ ਸ਼ੇਰ ਦੇ ਕਬੱਡੀ ਕੱਪ ਲਈ ਆਪ ਸਾਰੀਆਂ ਟੀਮਾਂ ਨੂੰ ਬੇਨਤੀ, ਜ਼ਰੂਰ ਪੁੱਜਣਾ ਲਓ। ਭੋਲਾ ਧਨੌਰੀ ਵਾਲਾ ਰੇਡ ਮੈਦਾਨ ਦੇ ਵਿੱਚ ਪਾ ਰਿਹਾ ਤੇ 4 ਖਿਡਾਰੀਆਂ ਦੇ ਵਿੱਚੋਂ ਹਲਕੇ ਜਿਹੇ ਸੰਘਰਸ਼ ਦੇ ਨਾਲ ਹੀ ਪੈਣ ਦਾ ਵਾਅਦਾ ਆਪਣੀ ਟੀਮ ਦੇ ਸੀ ਕੀਤਾ। ਘਰਾਚੋਂ ਵਾਲਾ ਲਵੀ ਰੇਡ ਪਾਉਣ ਚੱਲਿਆ, ਲਵੀ ਜੱਸਿਆ ਕਰ ਗੱਲ। ਲਓ ਚੜ੍ਹਦੀ ਵਰੇਸ ਹੈ, ਕਹਿੰਦੇ ਸੰਗਰੂਰ ਦਾ ਏਰੀਆ ਘਰਾਚੋ ਪਿੰਡ, ਕਹਿੰਦੇ ਬੜਾ ਮਸ਼ਹੂਰ ਹੋਇਆ, ਸੋਮੇ ਵਰਗੀਆਂ ਦੀਆਂ ਗੱਲਾਂ ਚੱਲੀਆਂ ਨੇ। 4 ਜਾਫੀ ਲਸਾੜੇ ਗਿੱਲ ਦੇ ਖੜੇ ਨੇ, ਕਿਸ਼ਨੇ ਨੂੰ ਕਹਿੰਦੇ ਤਜਰਬਾ ਵੱਡਾ, ਵਿਦੇਸ਼ਾਂ ਦੀਆਂ ਕਹਿੰਦੇ ਸ਼ਹਿਰ ਕੀਤੀ ਹੈ, ਨਾਲ ਕਰਮਜੀਤ ਹੈ, ਦੇਖਦੇ ਵੀ ਕਿਹਦੇ ਨਾਲ ਹੱਥ ਜੋੜੀ ਹੁੰਦੇ ਆ। ਇਹ ਅਮਨ ਹੈ ਜਿਹਨੇ ਹੁਣ ਸਿਰੇ ਦਾ ਜੱਫਾ ਕਹਿੰਦੇ ਲਵੀ ਨੂੰ ਲਾਇਆ, ਅਗਲੀ ਕਬੱਡੀ ਪਾਉਣ ਦੇ ਲਈ ਕਰਮਜੀਤ ਕਹਿੰਦੇ ਗਿਆਨੀ ਦਾ ਛੋਟਾ ਭਰਾ, ਕਹਿੰਦੇ ਗਿਆਨੀ ਕਹਿੰਦੇ ਲਸਾੜੇ ਵਾਲੇ ਨੇ ਘਤਾਵਾ ਬੋਲ ਦਿੱਤਾ। 4 ਜਾਫੀਆਂ ਚ ਦੇਖਦਾ ਵੀ ਮਨਿੰਦਰ ਵੀ ਸਿਰੇ ਦੇ ਜੱਫੇ ਲਾਉਂਦਾ, ਦੇਖਦੇ ਵੀ ਹੁਣ ਕਿਹੜਾ ਕਹਿੰਦੇ ਟੱਕਰ ਦੀ ਕੋਸ਼ਿਸ਼ ਕਰੂ, ਪਰ ਇਹ ਰੋਡਾ ਭੋਡਾ ਹੈ, ਜਿਵੇਂ ਗੀਤਾਂ 'ਚ ਗੱਲ ਚੱਲਦੀ ਹੁੰਦੀ ਹੈ, ਭਾਬੀ ਰੋਡਾ ਭੋਡਾ ਕੌਣ ਭਾਬੀ ਦੀਵਾ ਜਗਾ, ਪਰ ਪੁਆਇੰਟ ਕਹਿੰਦੇ ਲਸਾੜੇ ਗਿੱਲ ਦੀ ਟੀਮ ਦੇ ਹਿੱਸੇ ਜਾ ਜੁੜੇ ਹੈ। ਅੱਗੇ ਸੇਵੀ ਆ ਗਿਆ ਘਰਾਚੋ ਵਾਲਾ, ਜਿਹੜੇ ਨੌਜਵਾਨ ਨੇ ਹੁਣ ਧਾਵਾ ਬੋਲਿਆ, ਵਜਨੀ ਭਾਰ ਵਰਗ ਦਾ ਕਹਿੰਦੇ ਟੌਪ ਦਾ ਖਿਡਾਰੀ ਹੈ, 70-75 ਜੀ ਕਹਿੰਦੇ ਬੱਲੇ ਬੱਲੇ ਕਰਵਾਈ ਹੈ ਇਸੇ ਨੌਜਵਾਨ ਨੇ। ਸਾਹਮਣੇ 4 ਜਾਫੀਆਂ ਸ਼ੇਰੂ ਹੈ, ਨਾਲ ਦੇਖਦੇ ਵੀ ਮਨਜਿੰਦਰ ਹੈ ਤੇ ਨਾਲ ਕਹਿੰਦੇ ਅਮਨ ਆ, ਤੇ ਦੇਖਦੇ ਵੀ ਕਰਮਜੀਤ ਕਿਹੜਾ ਜਾਫੀ ਹੁਣ ਟੱਕੂਗਾ, ਗੱਲਾਂ ਸਮੇਂ ਦੀਆਂ ਹੋਣੀਆਂ ਨੇ। ਆ ਇਹ ਕਹਿੰਦੇ ਅਮਨਾ ਕਹਿੰਦੇ ਚੜ੍ਹਦੀ ਵਰੇਸ, ਆ ਵੀ ਕਹਿਰ ਜਾਫੀ ਉੱਠਿਆ, ਕਹਿੰਦੇ ਆ ਵੀ ਧੰਨ ਧੰਨ ਕਰਵਾਉਂਦਾ, ਕਹਿੰਦੇ ਦੂਜਾ ਕਹਿੰਦੇ ਲਗਾਤਾਰ ਜੱਫਾ ਲਾ ਦਿੱਤਾ। ਅਮਨਾ ਵੀ ਕਹਿੰਦੇ ਟੌਪ ਦਾ ਜਾਫੀ, ਕਹਿੰਦੇ ਥੋੜੇ ਦਿਨਾਂ ਦੇ ਵਿੱਚ ਕਹਿੰਦੇ ਵੱਡੀਆਂ ਮਿਹਨਤਾਂ ਕਰਕੇ ਮੱਲਾਂ ਮਾਰੀਆਂ ਨੇ। ਆਹ ਮੁੰਡੇ ਦੀ ਕਹਿੰਦੇ ਵੱਡੀ ਤੂਤੀ, ਕਹਿੰਦੇ ਇੰਗਲੈਂਡ 'ਚ ਬੋਲੀ ਹੈ, ਫਿਰ ਪਿਛਲੇ ਸਾਲ ਕਹਿੰਦੇ ਖੇਡ ਕੇ ਆਇਆ, ਇਸੇ ਸੀਜ਼ਨ ਦੀ ਗੱਲ ਆਖੀਏ ਵੀ ਆਸਟ੍ਰੇਲੀਆ 'ਚ ਗੱਲਾਂ ਚੱਲੀਆਂ ਨੇ। ਬੱਬੂ ਨਾਮ ਹੈ, ਦੁਨੀਆ ਕਹਿੰਦੇ ਲਸਾੜੇ ਗਿੱਲ ਦਾ ਕਹਿੰਦੇ ਨਾਮ ਮਸ਼ਹੂਰ ਕੀਤਾ, 30 ਤੋਂ ਵੱਧ ਕਹਿੰਦੇ ਮੋਟਰਸਾਈਕਲ ਨਾਲ ਜੇਤੂ, 1 ਪੁਆਇੰਟ ਦਾ ਵਾਧਾ ਕਹਿੰਦੇ ਆਪਣੀ ਟੀਮ ਦੇ ਖਾਤੇ ਜੋੜ ਦਿੱਤਾ। ਲਓ ਲਵੀ ਦੀ ਕਬੱਡੀ ਪੈ ਗਈ ਹੈ, ਚੜ੍ਹਦੀ ਵਰੇਸ ਹੈ, 17-18 ਸਾਲ ਦੀ ਉਮਰ ਹੈ ਇਸੇ ਨੌਜਵਾਨ ਦੀ। ਸਾਹਮਣੇ ਵੇਖਦੇ ਹਾਂ ਵੀ ਡਬਲ ਟੱਚ ਦਾ ਇਸ਼ਾਰਾ ਤੇ ਪੁਆਇੰਟ ਕਹਿੰਦੇ ਘਰਾਚੋ ਦੇ ਖਾਤੇ ਜਾ ਜੁੜੇ ਹੈ। ਰਾਜੂ ਗੜੀ ਦਰਖਾਣਾ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਡਾਕਟਰ ਪ੍ਰਦੀਪ ਭਾਰਤਵਾਜੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਹਨਾਂ ਵੱਲੋਂ ਵੱਡੀ ਮਾਇਆ ਸਾਡੇ ਬੋਲਾਂ ਤੋਂ ਖੁਸ਼ ਹੋ ਕੇ ਆਈ ਹੈ। ਲਓ ਸਾਹਮਣੇ ਗਿਆਨੀ ਦੀ ਕਹਿੰਦੇ ਕਬੱਡੀ ਪੈ ਗਈ ਹੈ, 4 ਜਾਫੀ ਨੇ, ਮਨਿੰਦਰ ਸਿਆ ਕਰ ਕੋਸ਼ਿਸ਼, ਪਰ ਵੇਖਦੇ ਹਾਂ ਵੀ ਕਾਲੇ ਨੇ ਕਹਿੰਦੇ ਕੋਸ਼ਿਸ਼ ਕੀਤੀ ਹੈ। ਪੁਆਇੰਟ ਕਹਿੰਦੇ ਲਸਾੜੇ ਗਿੱਲ ਦੇ ਖਾਤੇ ਜਾ ਜੁੜੇ ਹੈ। ਅਮਨ ਆ ਜਾ ਗਿਰਾਂ, ਮੈਚ ਸਮਾਪਤ ਹੈ ਤੇ ਰਿਜ਼ਲਟ ਪੁੱਜਦਾ ਕਰ ਦਿਓ।